ਫੇਰਨਾ। ਕਹਿੰਦਾ ਬਾਬਾ ਜੀ ਟਰੱਕ ਵੀ ਚਲਾਉਂਦੇ ਆ ਮਾਲਾ ਵੀ ਫੇਰਨੇ। ਕਹਿੰਦੇ ਇੱਦਾਂ ਕਹਿੰਦਾ ਆ ਜਾਓ ਕਹਿੰਦਾ ਵੀਰ ਨਾਲ ਬੰਨੀ। ਕਹਿੰਦਾ ਆਹ ਵੇਖੋ ਜੀ ਪਠਾਨਕੋਟ ਤੋਂ ਦਿੱਲੀ ਦੇ ਚੱਕਰ ਗਿਣ ਲਓ ਕਿੰਨੇ ਹੋ ਗਏ, ਕਿੰਨੀ ਕੁ ਫਿਰਦੀ ਦਿਨ ਰਾਤ ਮਾਲਾ ਫਿਰਦੀ। ਹੁਣ ਪਤਾ ਪਿਆਰਿਓ ਸਾਡਾ ਤੇ ਉਹ ਡਰਾਈਵਰ ਵਾਲਾ ਕੰਮ ਹੈ ਵੀ ਫੇਰ ਹੀ ਚੱਲੋ, ਬਸ ਫਿਰਦੂ ਹੀ ਆ, ਮਨ ਨੀ ਜੁੜਦਾ ਸਰ। ਉਂਝ ਭਾਵੇਂ ਵਾਹਿਗੁਰੂ ਕਹਿਣਾ ਗਿਣਤੀਆਂ ਜ਼ਰੂਰ ਕਰੀ ਜਾਂਦੇ, ਪਰ ਸਾਧ ਸੰਗਤ ਡਟੇ ਰਹਿਣਾ ਚਾਹੀਦਾ ਤੇ ਗਿਣਤੀਆਂ ਦੀ ਲੋੜ ਨਹੀਂ ਵੀ ਮੈਂ ਇੰਨੀਆਂ ਫੇਰਦਾ। ਲੋਕਾਂ ਨੂੰ ਦੱਸਦੇ ਫਿਰੀਏ ਵੀ ਮੇਰਾ ਇੰਨਾ ਨਿਤ ਨੇ, ਮੈਂ 10 ਬਾਣੀਆਂ ਪੜ੍ਹਦਾ, ਮੈਂ 15 ਪੜ੍ਹਦਾ, ਪੜ੍ਹਦੇ ਰਹੋ। ਮਹਾਰਾਜ ਨੇ ਵੇਖ ਰਹੇ ਨੇ ਪਤਤ ਪਾਵਨ ਹਰ ਬਿਰਦ ਸਦਾਏ ਇੱਕ ਤਿਲ ਨਹੀਂ ਪੰਨਾ ਕਾਲੇ। ਮਹਾਰਾਜ ਨੇ ਇੱਕ ਤਿਲ ਜਿੰਨੀ ਵੀ ਘਾਲਣਾ ਬਿਰਥੀ ਨਹੀਂ ਜਾਣ ਦੇਣੀ। ਹੋਵੇ ਸਹੀ ਕੋਈ ਪਿਆਰ ਵਾਲਾ ਡਟੇ ਰਹਿਣਾ ਚਾਹੀਦਾ। ਫਿਰ ਉਹਨੇ ਸੁਣ ਲੈਣੀ ਕਬੀਰ ਕੇਸੋ ਕੇਸੋ ਕੂਕੀ ਹੈ ਨਾ ਸੋਈਏ ਆਸਾ ਜਗਤਿਆ। ਜਦੋਂ ਮਹਾਰਾਜ ਕੋਲ ਜਾਂਦੇ ਆ ਨਾ, ਮਹਾਰਾਜ ਸਾਡੇ ਬਾਰੇ ਨੀ ਪੁੱਛਦੇ, ਜਾਂਦਿਆਂ ਨੂੰ ਪੁੱਛਣਗੇ ਮੇਰੇ ਜਗਤੇ ਦੀ ਸੁਣਾ। ਜਗਤਾ ਕਹਿੰਦਾ ਮੇਰਾ ਵੀ ਬੜਾ ਜੀ ਕਰਦਾ ਵੀ ਮੈਂ ਜਾ ਕੇ ਦਰਸ਼ਨ ਕਰਕੇ ਆਵਾਂ, ਪਰ ਕਰਾਂ ਕੀ, ਮੈਂ ਨੱਚਦੇ ਨੇ ਜਾਣਾ, ਮੇਰੀ ਰੀਹ ਜੇ ਮਨ ਦੀ ਵੀ ਨੱਚਦੇ ਹੀ ਜਾਊਂ ਸਾਰੇ ਦਾ, ਤੇ ਲੈ ਕੇ ਕੋਈ ਜਾਂਦਾ ਨੀ ਵੀ ਟਾਈਮ ਬਹੁਤਾ ਲੱਗਣਾ ਨੱਚਣਾ, ਜੇ ਨੱਚਦੇ ਜਾਣਾ ਤਾਂ ਸਮਾਂ ਤੇ ਲੱਗਣਾ ਹੀ, ਪਰ ਤਾਂਘ ਬੜੀ ਹੈ ਦਰਸ਼ਨਾਂ ਦੀ। ਖੜੇ ਨੇ ਏਦਾਂ ਜਾ ਰਹੇ ਨੇ, ਉਹ ਸੁਰਤ ਉਹਨੂੰ ਸੁਰਤ ਦੇ ਦਰਸ਼ਨ ਹੁੰਦੇ ਨੇ ਉਹ, ਪਰ ਇੱਕ ਹੁੰਦੇ ਨੇ ਸੁਪਨ ਦਰਸ਼ਨ, ਸੁਪਨੇ ਵਿੱਚ ਦਰਸ਼ਨ। ਪਰ ਜੋ ਕੁਝ ਅਸੀਂ ਦਿਨੇ ਸੋਚਦੇ ਹਾਂ ਉਹੋ ਜਿਹੇ ਸੁਪਨੇ ਆਉਂਦੇ ਨੇ। ਪਰ ਜੇ ਇਹ ਕਾਹਦੀ ਖੁਸ਼ੀ ਚ ਕਰਦਾ, ਧਿਆਨ ਦਿਓ ਜੈਕਾਰਾ ਜਿਹੜਾ ਨਾ ਜਰਾ ਕੁ ਜਿੱਥੇ ਕੋਈ ਗੱਲ, ਹੁਣ ਤੁਸੀਂ ਸਿਆਣੇ ਹੀ ਹੋ ਵੀ ਕਿੱਥੇ ਖੇਡਣਾ, ਉੱਥੇ ਹੀ ਬਸ ਹਿਸਾਬ ਨਾਲ ਲਈ। ਏਦਾਂ ਨਹੀਂ ਕਿ ਇੱਕ ਦਿਨ ਮੈਂ ਕਿਹਾ ਮੈਂ ਸਾਊਂਡ ਨੀ ਚੱਲਦਾ ਜੈਕਾਰਾ, ਮੈਂ ਕਿਹਾ ਸਾਊਂਡ ਨਾ ਚੱਲਣ ਦੀ ਖੁਸ਼ੀ ਚ ਕਰਦਾ। ਤੇ ਬੇਨਤੀ ਆ ਵੀ ਥੋੜਾ ਜਿਹਾ ਧਿਆਨ ਜੋੜ ਕੇ ਸਾਧ ਸੰਗਤ ਸੁਪਨ ਦਰਸ਼ਨ, ਤੇ ਜੇ ਕਿਤੇ ਹੋ ਜਾਣ। ਭਾਈ ਗੁਰਦਾਸ ਜੀ ਨੇ ਲਿਖਿਆ ਕਹਿੰਦੇ ਹੋਏ ਦਰਸ਼ਨ ਸੁਪਨ ਦਰਸ਼ਨ, ਕਿਤੇ ਮਨ ਜੁੜਨ ਲੱਗ ਗਿਆ ਸੁਰਤੀ ਚੌਂਕੜਾ ਮਾਰ ਕੇ ਬੈਠਣਾ ਤੇ ਦਰਸ਼ਨ ਹੋਣ ਲੱਗ ਪਏ ਤੇ ਕੈਸਾ ਆਨੰਦ ਆਇਆ। ਭਾਈ ਸਾਹਿਬ ਦਾ ਬਚਨ ਹੈ, ਫਿਰ ਉਹ ਚਾਹ ਚੁੱਕਿਆ ਨਹੀਂ ਜਾਂਦਾ, ਲੋ ਪਿਆਰ ਨਾਲ ਪੜਿਓ ਸਾਰੇ, ਕਿਤੇ ਦਰਸ਼ਨ ਹੋ ਜਾਣ ਨਾ। ਸੁਪਨੇ ਵਿੱਚ ਫਿਰ ਉਹ ਕਿਹੋ ਜਿਹੇ ਦਰਸ਼ਨ ਨੇ, ਸੁਪਨ ਚਰਿੱਤਰ ਚਿੱਤਰ ਬਾਨਕ ਬਨੇ ਬਚਿੱਤਰ ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ, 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 ਆਜ ਮੋਰੇ ਆਏ ਹੈ। ਚਰਿੱਤਰ ਚਿੱਤਰ ਬਾਲਕ ਬਨੇ ਬਚਿੱਤਰ ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੋ, ਆਜ ਮੋਰੇ ਆਏ ਆਜ ਮੋਰੇ ਆਏ ਮੋਰੇ ਆਏ ਹੈ, ਆਜ ਮੋਰੇ ਆਏ ਆਜ ਮੋਰੇ ਆਏ ਹੈ, ਆਜ ਮੋਰੇ ਆਏ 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 ਪਰਮ ਦਿਆਲ ਲੋਚਨ ਬਸਾਲ ਮੁਖ ਬਚਨ ਰਸਾਲ ਮਧੂ ਮਧੁਰ ਤੇ ਆਏ ਹੋ, ਆਜ ਮੋਰੇ ਆਏ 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 ਸੋਬਤ ਸਹਿਜਾ ਸੁਣ ਬੁਲਾ ਸੁਣ ਦੇ ਅੰਤ
ਕਮਾਲ ਪ੍ਰੇਮ ਰਸ ਮੁਗਧ ਹੋਏ ਬਿਸਮ ਸਮਾਏ ਰਾਜ ਮੋਰੇ ਆਏ ਵਿੱਚ ਦਰਸ਼ਨ ਹੋ ਰਹੇ ਸੀ ਕਹਿੰਦੇ ਪਰਮ ਦਿਆਲ ਲਾਲ ਲੋਚਨ ਵਸਾਲ ਮੁਖ ਬਚਨ ਰਸਾਲ ਮਧੂ ਮਧਰ ਪਿਆਏ ਬੜੀਆਂ ਸੋਹਣੀਆਂ ਅੱਖਾਂ ਤੇ ਜਵਾਨ ਇੰਨੀ ਮਿੱਠੀ ਸ਼ਹਿਦ ਵਰਗੀ ਉਹ ਰਸ ਆ ਰਿਹਾ ਸੀ ਬੜਾ ਆਨੰਦ ਬਣਿਆ ਹੋਇਆ ਪਰ ਹੋਇਆ ਕੀ ਚਾਤਰਕ ਸ਼ਬਦ ਸੁਣ ਅੱਖੀਆਂ ਉਗਰ ਗਈ ਭਈ ਜਲ ਮੀਨ ਗਤ ਬਿਰਹੋਂ ਜਗਾਏ ਚਾਤਰਕ ਬੋਲਿਆ ਚਾਤਰਕ ਕਾਹਦਾ ਬੋਲਿਆ ਕਲਯੁਗ ਬੋਲਿਆ ਉਹਦੇ ਨਾਲ ਮੇਰੀਆਂ ਅੱਖਾਂ ਖੁੱਲ ਗਈਆਂ ਫਿਰ ਹਾਲ ਕਿਹੋ ਜਿਹਾ ਬਣ ਗਿਆ ਭਈ ਜਲ ਮੀਨ ਗਤ ਜਿਵੇਂ ਮੱਛੀ ਪਾਣੀ ਤੋਂ ਬਿਨਾਂ ਬਾਹਰ ਕੱਢ ਦਿਓ ਤੜਫਣ ਲੱਗ ਪੈਂਦੀ ਕਹਿੰਦੇ ਮੇਰੀ ਵੀ ਮੱਛੀ ਵਾਲੀ ਹਾਲਤ ਹੋ ਗਈ ਬਿਰਹੋਂ ਜਗਾਏ ਅੰਦਰ ਬਿਰਹੋਂ ਦਾ ਰੋਗ ਜਾਗ ਪਿਆ ਜਰਾ ਕੁ ਧਿਆਨ ਦਿਓ ਕਈ ਲੋਕ ਮਾੜੀ ਜੀ ਸੁਰਤੀ ਉਹਨਾਂ ਦੀ ਜੁੜ ਜਾਂਦੀ ਚੌਂਕੜਾ ਮਾਰ ਕੇ ਸਿਮਰਨ ਕਰਨ ਲੱਗਦੇ ਨੇ ਮਾੜਾ ਜਿਹਾ ਝਲਕਾਰਾ ਪੈ ਗਿਆ ਮਾੜੀ ਜੀ ਆਵਾਜ਼ ਕੋਈ ਸੁਣੀ ਕੋਈ ਅਨਹਦ ਸ਼ਬਦ ਮਾੜਾ ਮੋਟਾ ਸੁਣਨ ਲੱਗ ਪਿਆ ਤੇ ਦੱਸਣ ਲੱਗ ਪੈਂਦੇ ਨੇ ਅਜਰ ਵਸਤੂ ਨੂੰ ਜਰਨਾ ਬੜਾ ਔਖਾ ਹੈ ਉਹ ਫਿਰ ਮਾੜਾ ਮੋਟਾ ਦੱਸਣ ਲੱਗਦੇ ਨੇ ਜਿੰਨੀ ਕੁ ਬਖਸ਼ਿਸ਼ ਹੁੰਦੀ ਹੈ ਫਿਰ ਉਹ ਚਲੇ ਜਾਂਦੀ ਫਿਰ ਮੱਛੀ ਵਾਂਗੂ ਤੜਫਣਾ ਹੀ ਰਹਿ ਜਾਂਦੀ ਇਕੱਲੀ ਮੁੜ ਕੇ ਉਹ ਸਮਾਂ ਹੱਥੀ ਨਹੀਂ ਆਉਂਦਾ ਜਿਹੜਾ ਇੱਕ ਵਾਰੀ ਵੇਲਾ ਹੋਵੇ ਮੁੜ ਕੇ ਨਹੀਂ ਗੱਲ ਬਣਦੀ ਤੇ ਜੇ ਕਿਤੇ ਕਿਰਪਾ ਹੋ ਜਾਏ ਇਹਨੂੰ ਸੰਭਾਲ ਕੇ ਰੱਖਣਾ ਚਾਹੀਦਾ ਕਿਉਂਕਿ ਪਹਿਰਾ ਕਲਯੁਗ ਦਾ ਨਾ ਚਾਤਰਕ ਸ਼ਬਦ ਸੁਣ ਅੱਖੀਆਂ ਉਗਰ ਗਈ ਭਈ ਜਲ ਮੀਨ ਗਤ ਬਿਰਹੋਂ ਜਗਾਏ ਆਜ ਮੋਰੇ ਆਏ ਆਜ ਮੋਰੇ ਆਏ ਹੈ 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 ਆਜ ਮੋਰੇ ਚਿੱਤਰ ਚਿੱਤਰ ਬਾਨਕ ਬਣੇ ਬਚਿੱਤਰ ਪਾਵਨ ਪਵਿੱਤਰ ਚਿੱਤਰ ਆਜ ਮੋਰੇ ਆਏ ਮੋਰੇ ਆਏ ਹੈ ਆਜ ਮੋਰੇ ਆਏ ਹੈ ਆਜ ਮੋਰੇ ਆਏ ਹੈ ਆਜ ਮੋਰੇ ਆਏ ਹੈ ਮੋਰੇ ਆਏ ਹੈ ਆਜ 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 ਮੋਰੇ ਆਏ ਹੈ ਆਓ ਦਰਸ਼ਨ ਇਹਨੇ ਸੁਪਨੇ ਵਿੱਚ ਤੇ ਕੀਤੇ ਕਈ ਵਾਰੀ ਮਹਾਰਾਜ ਦੇ ਭਾਈ ਜਗਤੇ ਨੇ ਪ੍ਰਤੱਖ ਨਹੀਂ ਗਿਆ ਇੱਕ ਜਥਾ ਆਇਆ ਕਹਿੰਦੇ ਜਗਤਿਆ ਜਿੰਨਾ ਚਿਰ ਮਰਜ਼ੀ ਲੱਗ ਜੇ ਪਰ ਤੈਨੂੰ ਲੈ ਕੇ ਜਾਣਾ ਜਗਤਾ ਕਹਿੰਦਾ ਚਲੋ ਫਿਰ ਨਾਲੇ ਸੁਖਮਨੀ ਸਾਹਿਬ ਪੜ੍ਹੀ ਜਾਏ ਤੇ ਨਾਲੇ ਨੱਚੀ ਜੇ ਮੌਜ ਨੱਚਦਾ ਨੱਚਦਾ ਹੀ ਗਿਆ ਮਹਾਰਾਜ ਕੋਲ ਕਈ ਮਹੀਨੇ ਨੂੰ ਪਹੁੰਚਣ ਤੇ ਲੱਗ ਗਏ ਜਦੋਂ ਆਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਿਆ ਲਾਈਨਾਂ ਲੱਗੀਆਂ ਬੜੀਆਂ ਵੱਡੀਆਂ ਵੱਡੀਆਂ ਕਹਿੰਦਾ ਮੇਰੇ ਤੇ ਮਨ ਦੀ ਰੀਝ ਸੀ ਮੈਂ ਰੱਜ ਰੱਜ ਦਰਸ਼ਨ ਕਰਨੇ ਨੇ ਤੇ ਲਾਈਨਾਂ ਹੀ ਬੜੀਆਂ ਇੱਥੇ ਤੇ ਸੰਗਤ ਹੀ ਬੜੀ ਤੇ ਸਾਧ ਸੰਗਤ ਇਹ ਹੁਣ ਭਾਈ ਜਗਤਾ ਵੀ ਲਾਈਨ ਚ ਲੱਗ ਗਿਆ ਸੰਗਤਾਂ ਮੱਥਾ ਟੇਕੀ ਜਾਣ ਪਿੱਛੇ ਜਾਈ ਜਾਣ ਇਹਦੀ ਆਈ ਵਾਰੀ ਕਿੱਥੇ ਰੱਜ ਹੋਵੇ ਪਿਆਸ ਹੀ ਬੜੇ ਚਿਰ ਦੀ ਸੀ ਬਹੁਤੀ ਪਿਆਸ ਸੀ ਹੁਣ ਰੱਜ ਹੀ ਨਹੀਂ ਹੋ ਰਿਹਾ ਇਹ ਮਹਾਰਾਜ ਜੀ ਕੋਲ ਗਿਆ ਖੜ ਗਿਆ ਜਾ ਕੇ ਚਿਹਰੇ ਵੱਲ ਇੱਕ ਟੱਕ ਵੇਖੀ ਜਾਂਦਾ ਦਰਸ਼ਨ ਕਰ ਕਰਕੇ ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ ਬੁੱਧ ਕੀ ਨਾ ਬੁੱਧ ਰਹੀ ਮਤ ਮੈਂ ਨਾ ਮਤ ਹੈ ਸੁਰਤ ਮੈਂ ਨਾ ਸੁਰਤੋ ਧਿਆਨ ਮੈਂ ਨਾ ਧਿਆਨ ਰਹੇ ਹੋ ਗਿਆਨ ਮੈਂ ਨਾ ਗਿਆਨ ਰਹੇ ਹੋ ਗਤ ਮੈਂ ਨਾ ਗਤ ਹੈ ਜਦੋਂ ਦਰਸ਼ਨ ਕੀਤੇ ਤੇ ਸੁਧ ਬੁੱਧ ਭੁੱਲ ਗਈ ਸਾਰੀ ਦੀਦਾਰ ਕਰਕੇ ਮਹਾਰਾਜ ਤੇ ਸਤਿਗੁਰੂ ਬੈਠੇ ਆ ਇਹਨੇ ਮੱਥਾ ਟੇਕਿਆ ਸੇਵਾਦਾਰ ਕਹਿੰਦੇ ਲੰਘ ਜਾਓ ਗਾਂ ਕਿੱਥੇ ਰੱਜ ਹੋਵੇ ਬਸ ਅੱਖ ਬਚਾ ਕੇ ਮਾਰੀ ਛਾਲ ਮਹਾਰਾਜ ਦੀ ਗੋਦ ਚ ਬਹਿ ਗਿਆ ਉੱਪਰੋਂ ਗਲਵੱਕੜੀ ਪਾ ਲਈ ਗਲਵੱਕੜੀ ਪਾ ਕੇ ਨਾ ਤੇ ਮਰ ਨੂੰ ਕਹਿੰਦਾ ਉਹ ਮੈਂਡੇ ਮਾਹੀ ਮੈਂਡੇ ਮੇਰੇ ਪਿਆਰੇ ਉਹ ਮੈਂਡੇ ਮਾਹੀ
ਸਤਿਗੁਰੂ ਜਦੋਂ ਇਹਨੇ ਆਖਿਆ ਨਾ ਉਹ ਮੈਂਡੇ ਮਾਹੀ, ਮਹਾਰਾਜ ਕਹਿੰਦੇ ਆ ਮੈਂਡੇ ਮਾਹੀ। ਮਹਾਰਾਜ ਵੀ ਪਿਆਰ ਵਿੱਚ, ਤੂੰ ਚੋ ਸੱਜਣ ਮੈਂਡਿਆ, ਮੈਂਡਿਆ ਦਾ ਅਰਥ ਮੇਰਿਆ, ਡੇਈ ਸਿਸ ਉਤਾਰ, ਨੈਣ ਮਹਿੰਜੇ ਤਰਸਦੇ ਕਦ ਪਸੀ ਦੀ ਦਾ ਦਰਸ਼ਨ।